ਸੋ ਸਾਧ ਸੰਗੀ ਕਿਸੇ ਵੱਲ ਦੇਖ ਕੇ ਨਹੀਂ ਕਹਿਣਾ ਚਾਹੀਦਾ ਇਹਨਾਂ ਨੂੰ ਕੱਖ ਨਹੀਂ ਹੁੰਦਾ। ਤੁਸੀਂ ਕਿਸੇ ਦੀ ਬੇੜੀ 'ਚ ਇੱਕ ਵੱਟਾ ਪੱਥਰ ਦਾ ਰੋਜ਼ ਰੱਖੀ ਜਾਓ, ਡੁੱਬੇਗੀ ਜ਼ਰੂਰ, ਥੋੜ੍ਹਾ ਟਾਈਮ ਲੱਗ ਜਾਊਗਾ। ਇਹ ਨਹੀਂ ਹੈ ਵੀ ਜੇ ਕੋਈ ਪਾਪ ਕਰਦਾ ਆਪਾਂ ਨੂੰ ਤਾਂ ਕੁਛ ਨਹੀਂ ਆਉਣਾ, ਹੋਊਗਾ। ਟਾਈਮ ਲੰਘੀ ਗਿਆ, ਨਸ਼ਿਆਂ ਤੇ ਉੱਡਦੀ ਰਹੀ ਮਾਇਆ, ਹੁਣ ਉਹ ਫਲ ਬੀਜ ਉੱਗਣ ਲੱਗ ਗਿਆ, ਦਰਦ ਠਹਿਰ ਗਏ ਦੇ ਪੇਟ 'ਚ, ਹੁਣ ਬਿਮਾਰੀਆਂ ਤੇ ਲੱਗਣ ਲੱਗ ਗਈ। ਜਦੋਂ ਲੀਵਰ ਕੰਮ ਛੱਡ ਜਾਂਦਾ ਨਾ, ਉਹ ਕਹਿੰਦਾ ਵੀ ਡੈਮੇਜ ਹੋ ਗਿਆ ਤੇਰਾ ਲੀਵਰ, ਤੂੰ ਆਪਣੇ ਹੱਥ ਨਾਲ ਫੜ ਕੇ ਜ਼ਹਿਰ ਪਾਉਂਦਾ ਰਹਿ ਇਹਦੇ ਵਿੱਚ। ਇੱਕ ਤਾਂ ਬਿਮਾਰੀ ਲੱਗਦੀ ਹੈ ਨਾ ਕੋਈ ਪਿਛਲਾ, ਇੱਕ ਖਰੀਦ ਕੇ ਬਿਮਾਰੀ ਲਾਉਂਦੇ ਨੇ ਆਪਣੇ ਆਪ ਨੂੰ। ਕਈਆਂ ਦੀਆਂ ਕਿਡਨੀਆਂ, ਕਈਆਂ ਦੇ ਲੀਵਰ ਖਰਾਬ ਕਰਤੇ, ਵਿਚਾਰੇ ਨਰਕ ਭੋਗ ਕੇ ਚਲੇ ਗਏ ਨਰਕਾਂ ਨੂੰ। ਉਹ ਘਰਦੇ ਸਮਝਾਉਂਦੇ ਨੇ, ਬਜ਼ੁਰਗ ਸਮਝਾਉਂਦੇ ਨੇ, ਉਲਟਾ ਸਗੋਂ ਗਲਤ ਸਮਝਦਾ ਮੈਨੂੰ ਸਮਝਾਉਂਦੇ ਨੇ। ਜਦ ਬੁੱਧ ਮੈਲੀ ਹੋ ਜਾਏ ਨਾ ਇਨਸਾਨ ਦੀ, ਜਦ ਉਹਨੂੰ ਕੋਈ ਚੰਗੀ ਗੱਲ ਕਹੇਗਾ ਉਹਨੂੰ ਬੁਰੀ ਲੱਗੇਗੀ, ਜਦ ਕਿਸੇ ਸਿਆਣੇ ਦੀ ਗੱਲ ਬੁਰੀ ਲੱਗਣ ਲੱਗ ਜਾਏ ਕਿਸੇ ਨੂੰ, ਬਜ਼ੁਰਗਾਂ ਦੀ, ਸਿਆਣੇ ਦੀ, ਗੁਰੂ ਦੀ, ਸੱਤ ਪੁਰਸ਼ਾਂ ਦੀ ਉਹਨੂੰ ਬੁਰੀ ਲੱਗੇ, ਉਹ ਸਮਝ ਲਵੇ ਆਉਣ ਵਾਲਾ ਟਾਈਮ ਮੇਰਾ ਹੁਣ ਮਾੜਾ ਆ ਰਿਹਾ ਹੈ। ਜਿਹੜੀ ਮੈਨੂੰ ਬਜ਼ੁਰਗਾਂ ਦੀ ਗੱਲ ਬੁਰੀ ਲੱਗਦੀ ਹੈ, ਪਹਿਲਾਂ ਨਸ਼ਿਆਂ 'ਤੇ ਉੱਡਦੀ ਰਹੀ ਮਾਇਆ, ਹੁਣ ਬਿਮਾਰੀ 'ਤੇ ਲੱਗਣ ਲੱਗ ਗਈ। ਕੰਗਾਲ ਕਰਤਾ ਸੇਠ, ਇਕੱਲੇ ਸੇਠ ਦੀ ਗੱਲ ਥੋੜ੍ਹੇ, ਤਾਂ ਪ੍ਰਥਾ ਹੈ ਸਾਖੀ, ਬੜੇ ਕੰਗਾਲ ਹੋਏ ਨੇ ਸਾਧ ਸਿੰਘ। ਜਿਹੜਾ ਕਰਮ ਰੋਗ ਹੁੰਦਾ ਨਾ, ਉਹਦੀ ਦਵਾਈ ਬੂਟੀ ਕੋਈ ਇਲਾਜ ਨਹੀਂ ਹੁੰਦਾ, ਉਹ ਤਾਂ ਜਿੰਨੀਆਂ ਦਵਾਈਆਂ ਲਾਓਗੇ ਵਧੇਗਾ। ਇਹ ਵੱਧਦਾ ਗਿਆ, ਸਰੀਰ ਤੇ ਕੋਹੜ ਦਾ ਰੂਪ ਧਾਰ ਗਿਆ। ਇਹ 18ਵਾਂ ਨਰਕ ਹੈ ਜਿਹੜਾ ਮਾਤ ਲੋਕ ਤੇ ਕੋਹੜ ਹੈ ਜਿਹੜਾ, ਉਹਦੇ ਸਰੀਰ ਚੋਂ ਬਦਬੂ ਬਹੁਤ ਦੂਰ ਤੱਕ ਬੰਦਾ ਖੜ ਨਹੀਂ ਸਕਦਾ। ਸਰੀਰ ਤੇ ਜਲਨ ਇਸ ਤਰ੍ਹਾਂ ਹੁੰਦੀ ਹੈ ਜਿਵੇਂ ਅੱਗ ਦਾ ਅੰਗਿਆਰ ਅੱਖ ਦੀ ਕਿਸੇ ਦੇ ਉੱਤੇ ਸੜਦੀ ਆ, ਉਹਦਾ ਸਰੀਰ ਜੀਵ ਤਪਤ ਹੈ ਬਾਰੰਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਜਿਹੜੇ ਸਿਮਰ ਨਹੀਂ ਨਾ ਕਰਦੇ, ਬਾਣੀ ਨਹੀਂ ਪੜਦੇ, ਉਹਨਾਂ ਦਾ ਮਨ ਇਸ ਤਰ੍ਹਾਂ ਸੜਦਾ ਜਿਵੇਂ ਕੋਹੜੀ ਦਾ ਸਰੀਰ ਸੜਦਾ ਰਹਿੰਦਾ।